ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਤੇ ਅੱਜ ਹੈਗਾ ਜੀ ਸੰਡੇ ਅਤੇ ਸੰਡੇ ਛੁੱਟੀ ਦਾ ਦਿਨ ਉੱਪਰੋਂ ਮੌਸਮ ਬਰਸਾਤੀ ਅਤੇ ਦਿਮਾਗ ਵਿਹਲਾ ਅਤੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਅਤੇ ਵਿਹਲੇ ਦਿਮਾਗ 'ਚ ਖਿਆਲ ਆਇਆ ਵੀ ਕਿਉਂ ਨਾ ਚਾਹ ਦੇ ਨਾਲ ਅੱਜ ਪਨੀਰ ਦੇ ਪਕੌੜੇ ਅਤੇ ਟੋਸਟ ਖਾਧੇ ਜਾਣ ਸੋ ਅੱਜ ਆਪਾਂ ਚੱਲੇ ਹਾਂ ਜੀ ਅਤੇ ਜਾਵਾਂਗੇ ਪੰਨਾ ਪਕੌੜੇ ਵਾਲੇ ਦੇ ਮਾਡਲ ਟਾਊਨ ਲੁਧਿਆਣਾ ਦੇ ਵਿੱਚ ਅਤੇ ਉੱਥੋਂ ਸਮਾਨ ਲੈ ਕੇ ਆਉਂਦੇ ਹਾਂ ਵਾਪਸ ਕਰੇ ਆ ਕੇ ਚਾਹ ਜਦ ਨੂੰ ਬਣ ਜਾਣੀ ਆ ਅਤੇ ਫਿਰ ਆ ਕੇ ਤੁਹਾਨੂੰ ਦੱਸਦੇ ਹਾਂ ਵੀ ਕੀ ਬਣਿਆ ਓਏ ਬੱਚਾ ਪਾਰਟੀ ਦੱਸੋ ਫਿਰ ਪਕੌੜੇ ਖਾਣੇ ਕਿਸੇ ਨੇ ਖਾਣਾ ਕੋਈ ਪਕੌੜਾ ਤੂੰ ਸੈਮੀ ਤੂੰ ਖਾਏਗਾ ਕਿਹੜਾ ਪਕੌੜਾ ਪਨੀਰ ਵਾਲਾ ਆਮਲੇਟ ਤਾਂ ਘਰੇ ਮਿਲੂਗਾ ਫ੍ਰੈਂਚ ਫ੍ਰਾਈਜ਼ ਖਾਓਗੇ ਚੱਲ ਹੁਣ ਫਰੂਟੀ ਦਾ ਪਾਈਪ ਪਾਉਣ ਵਾਸਤੇ ਮੂੰਹ ਚ ਤੈਨੂੰ ਮੂੰਹ ਖੋਲਣ ਦੀ ਲੋੜ ਨਹੀਂ ਪਊਗੀ ਐਵੇਂ ਤੇਰਾ ਫਰੂਟੀ ਦਾ ਪਾਈਪ ਅੰਦਰ ਚੱਲ ਆਲਰਾਈਟ ਓਕੇ ਬੇਬੀ ਪਹੁੰਚਣ ਵਾਲੇ ਆ ਪੰਨਾ ਪਕੌੜੇ ਵਾਲੇ ਦੇ ਲਓ ਜੀ ਪਹੁੰਚ ਗਏ ਆਪਾਂ ਆਪਣੇ ਟਿਕਾਣੇ ਤੇ ਇੱਥੇ ਲਵਾਂਗੇ ਸਮਾਨ ਫਿਰ ਚੱਲਾਂਗੇ ਛੇਤੀ ਛੇਤੀ ਘਰ ਇੱਥੇ ਪੈ ਚੁੱਕਿਆ ਜੀ ਪੰਗਾ ਸੈਮੀ ਨੂੰ ਮੈਂ ਅੱਜ ਸਵੇਰੇ ਸ਼ੂਜ਼ ਦਵਾ ਕੇ ਲਿਆਇਆ ਸੀ ਇਹਦੇ ਸਕੂਲ ਵਾਲੇ ਅਤੇ ਜਿਵੇਂ ਹੀ ਹੁਣ ਗੁੰਦੇ ਨੂੰ ਪਤਾ ਲੱਗਿਆ ਉਹਨੇ ਪਾ ਲਿਆ ਰੱਖੜ ਕਹਿੰਦਾ ਮੈਨੂੰ ਤਾਂ ਚਾਹੀਦੇ ਹੀ ਚਾਹੀਦੇ ਆ ਹਾਲਾਂਕਿ ਉਹਦੇ ਕੋਲ ਸਕੂਲ ਸ਼ੂਜ਼ ਹੈਗੇ ਨੇ ਫਿਰ ਵੀ ਪਤੰਦਰ ਗਿਆ ਹੋਇਆ ਹੁਣ ਉਹ ਦੁਕਾਨ ਦੇ ਅੰਦਰ ਅਤੇ ਮੈਂ ਅਤੇ ਸੈਮੀ ਬੈਠੇ ਗੱਡੀ 'ਚ ਇੰਤਜ਼ਾਰ ਕਰਦੇ ਹਾਂ ਉਹਦਾ ਦੇਖਦੇ ਹਾਂ ਕੀ ਲੱਗ ਗਿਆ ਉਹਦਾ ਸੈਮੀ ਸੈਮੀ ਕੰਮ ਉਹਨੂੰ ਲਿਆਇਆ ਸ਼ੂਜ਼ ਆਪਣੇ ਦਿਖਾਈ ਉਹਨੂੰ ਕੀ ਲੱਗਿਆ ਕਰੋਕਸ ਬਲੈਕ ਕਲਰ ਦੇ ਸਪਾਰਕਸ ਇਹਦੇ ਉੱਪਰ ਐਨਕ ਲੱਗੀ ਹੋਈ ਆ ਵੈਰੀ ਗੁੱਡ ਬਿਊਟੀਫੁਲ ਹੁਣ ਸੈਮੀ ਦਾ ਦਿਲ ਘਟਦਾ ਹੈ ਗੁੰਨੂ ਹੁਣ ਸੈਮੀ ਦਾ ਦਿਲ ਘਟਦਾ ਹੁਣ ਕੀ ਕਰੀਏ ਅੱਛਾ ਚਲੋ ਚਲੋ ਫਿਰ ਆਪਾਂ ਆਪਣਾ ਸਮਾਨ ਚੱਕਦੇ ਹਾਂ ਹੁਣ ਲਓ ਜੀ ਪਹੁੰਚ ਗਏ ਪਕੌੜੇ ਚੱਕੀਏ ਅਤੇ ਚੱਲੀਏ ਫਿਰ ਘਰਾਂ ਨੂੰ ਛੇਤੀ ਛੇਤੀ ਲਓ ਜੀ ਸਮਾਨ ਆਪਾਂ ਲੈ ਲਿਆ ਪਨੀਰ ਵਾਲੇ ਪਕੌੜੇ 480 ਰੁਪਈਏ ਕਿਲੋ ਅਤੇ ਬ੍ਰੈਡ ਪਕੌੜੇ 25 ਰੁਪਏ ਦਾ ਪੀਸ ਦੇਖ ਲਓ ਹੁਣ ਪਨੀਰ ਘੱਟ ਹੁੰਦਾ ਬੇਸਣ ਜ਼ਿਆਦਾ ਹੁੰਦਾ ਅਤੇ ਲੋਕਾਂ ਦਾ ਦੁੱਧ ਵਿਕਦਾ ਤੇਰਾ ਵਿਕਦਾ ਜੈਕੁਰੇ ਪਾਣੀ ਕਹਿਣ ਵਾਂਗੂ I think it's the way life changes when in love, yeah I surround my soul with the positivity That's why I don't worry about the things that I don't see, yeah ਲੋ ਵੀ ਪਹੁੰਚ ਕੇ ਘਰ ਸਾਰੇ ਰਸਤੇ ਪਕੌੜੇ ਸੁੰਘ ਸੁੰਘ ਕੇ ਭੁੱਖ ਲੱਗੀ ਪਈ ਆ ਕਿੱਟੀ ਛੇਤੀ ਪਾ ਦੇ ਅਤੇ ਚਾਹ ਪਾ ਦਿਓ ਛੇਤੀ ਦਿੰਦਾ ਹੈ ਲੋ ਵੀ ਗੁੰਨੂ ਦੀ ਪ੍ਰਜੋਰ ਡਿਮਾਂਡ 'ਤੇ ਕਹਿੰਦਾ ਵੀ ਮੇਰੇ ਸ਼ੂਜ਼ ਦਿਖਾਓ ਆਹ ਦੇਖੋ ਗੁੰਨੂ ਦੇ ਸ਼ੂਜ਼ ਅਤੇ ਉੱਧਰੋਂ ਸਾਡਾ ਦੂਜਾ ਜਵਾਨ ਵੀ ਪਾਉਣ ਨੂੰ ਤਿਆਰ ਖੜਾ ਪਾਲਾ ਪਾ ਦੇਖੋ ਜੀ ਸੈਮੀ ਵੀ ਤਿਆਰ ਆ ਆਪਣੇ ਸ਼ੂਜ਼ ਪਾ ਕੇ ਅਤੇ ਗੁੰਨੂ ਵੀ ਪਾਈ ਫਿਰਦਾ ਚਲੋ ਹੁਣ ਕਹਿੰਦੇ ਇੱਕ ਵਾਰੀ ਬਾਏ ਗਾਈਜ਼ ਬਾਏ ਬਾਏ ਲਓ ਜੀ ਪਕੌੜੇ ਆ ਗਏ ਪਲੇਟਾਂ 'ਚ ਹੁਣ ਅਸੀਂ ਖਾਂਦੇ ਹਾਂ ਅਤੇ ਨਾਲ ਲੈਂਦੇ ਹਾਂ ਚਾਹ ਦੇ ਨਜ਼ਾਰੇ ਅਤੇ ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ 'ਚ ਜਦ ਤੱਕ ਲਈ ਸਤਿ ਸ਼੍ਰੀ ਅਕਾਲ